वाहेगुरु जी का खालसा, वाहेगुरु जी की फतेह। श्रोमणी खबरां विच आप जी का स्वागत है। मेरी प्रिय दे मालक साहिब श्री गुरु हरगोबिंद साहिब जी दे गुरता गद्दी दिवस नूं समर्पित अज श्री अकाल तख्त साहिब जी विखे विशेष गुरमत समागम होए। इस मौके श्री अखंड पाठ साहिब जी के भोग उपरंत हजूरी रागी जथे वालों गुरबाणी कीर्तन राही संगत नूं निहाल किया गया। उपरंत हैड ग्रंथी श्री अकाल तख्त साहिब ज्ञानी मलकीत सिंह जी वालों गुरु साहब जी के जीवन बारे विचार सांझियां कीतियां गईयां। वाहिगुरू जी की फतेह। पंज प्याले पंज पीर छटम पीर बैठा गुर भारी, अर्जन काया पलट कै मूर्त हर गोबिंद सवारी। चली पीढ़ी सोढ़ियाँ रूप दिखावण वारो वारी, दल भंजन गुर सूरमा वड योधा बहु पार उपकारी। ऐसे दीन दयाल सतगुरु धन धन मेरी पीरी दे मालक साहिब सतगुरु श्री गुरु हरगोबिंद साहिब सच्चे पातशाह महाराज जी का अज गुरता गद्दी दिवस सचखंड श्री हरिमंदर साहिब श्री अकाल तख्त साहिब विखे अते देश विदेशों के अंदर गुरु की संगतां मना रही हैं। परसों रोज तो तुरकी बाणी के जाप श्री अखंड पाठ साहिब आरंभ होए सन, अज संपूर्णता हुई। भोग पै उपरंत सुंदर दीवान सजे, इलाही बाणी के कीर्तन होए। श्री अकाल तख्त साहिब जी विखे बहुतात संगतां ने गुरमत समागमां की हाजरी भरी है। सो मेरी पीरी दे मालक सतगुरु सच्चे पातशाह महाराज सोहणियां दे सुल्तान जिहड़े बहुत ही सूरबीर योधे सन, जिन्हां ने जंगा भी लड़ियां जित्तां प्राप्त कीतियां, क्योंकि उन्हां दा किसी भी धर्म जात नाल जां किसी नाल कोई वैर विरोध नहीं सी, जुल्म दे खिलाफ टाकरा करिया करदे सन। ते 11 साल की उम्र दे विच गुरता गद्दी दी बख्शिश होई। सतगुरू सच्चे पातशाह महाराज जी ने मीरी ते पीरी दियां तलवारां पहन के अकाल दा तख्त तैयार कीता अते संगतां नूं हुक्मनामे भेजे, भाई अपने परिवारां दे विच्चों जे गुरु नानक दे घर दी खुशी लैणी है ते चंगी जवानी चंगी नसल दे घोड़े चंगे शस्त्र हाजिर करो, तां कि गुरु नानक दे घर दे विच फौज जिहड़ी है उह तैयार बर तैयार हो सके। सतगुरू सच्चे पातशाह महाराज ने ढाडियां नूं भी उपदेश किया कि भाई जे तुसीं सोहले गाउणे हन इतिहास ही सुनाउणा है ते उन्हां दा सुनाओ जिहड़े कुछ करके गए ने। इस करके वह ढाडी प्रथा जिहड़ी है मीरी पीरी दे मालक सतगुरु गुरु हरगोबिंद साहिब महाराज दे बचना सदका सिख इतिहास सरवण करवाउण वास्ते हरिमंदर साहिब तों कोठा साहिब तों श्री अकाल तख्त साहिब तों आरंभ हुई, जो कि मुरदा रूहां दे अंदर नवीं रूह फूक दिंदियां हन। इस करके ऐसे वड्डे दिहाड़े दियां समूह गुरु नानक नाम लेवा सिख संगतां नूं बहुत बहुत वधाइयां। सतगुरु सच्चे पातशाह कृपा करन, खालसा पंथ अंदर एकता इतफाक चढ़दी कला बख्शिश करन, सारयां दे परिवारां विच सिखी सिद्ध भरोसा नामदान बख्शिश करन जी। श्रोमणी गुरद्वारा प्रबंधक कमेटी वालों समुचे सिंह साहिबाना वालों फिर तो बहुत बहुत वधाइयां। वाहिगुरू जी का खालसा, वाहिगुरू जी की फतेह। हाँ, इस दे नाल ही सचखंड श्री हरिमंदर साहब जी विखे श्री अकाल तख्त साहब जी विखे अते गुरद्वारा बाबा अटल राय साहब जी विखे 9 to 12 बजे तक जलौ सजाए जा रहे हैं, जो परिवारों समेत आप जी हाजरियां भर के दर्शन दीदार कर सकते हो। शाम नूं आतिशबाजी दीपमाला की जाएगी। सो आप संगतां ने हाजरियां भर के गुरु नानक दे घर दियां खुशियां प्राप्त करनियां जी। वाहिगुरू जी का खालसा, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਪੂਰਾ ਸਿੱਖ ਜਗਤ ਇੱਕਜੁੱਟ ਹੋ ਕੇ ਸੰਘਰਸ਼ ਕਰ ਰਿਹਾ ਹੈ, ਤਾਂ ਜੋ ਬੰਦੀ ਸਿੱਖ ਜਲਦ ਤੋਂ ਜਲਦ ਰਿਹਾਅ ਹੋ ਕੇ ਆਪਣੇ ਪਰਿਵਾਰਾਂ ਵਿੱਚ ਆ ਕੇ ਮੁੜ ਬੈਠਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਲਈ 11 ਮੈਂਬਰੀ ਕਮੇਟੀ ਦਾ ਗਠਨ ਕੀਤਾ ਹੋਇਆ ਹੈ। ਇਸੇ ਦਰਮਿਆਨ ਖਰੜਾ ਮਿਸ਼ਨ ਆਰਗੇਨਾਈਜੇਸ਼ਨ ਦੇ ਵੱਲੋਂ ਸਰਾਭਾ ਵਿਖੇ ਭੁੱਖ ਹੜਤਾਲ ਕੀਤੀ ਗਈ ਹੈ। ਉਹਨਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਬੰਦੀ ਸਿੰਘਾਂ ਨੂੰ ਰਿਹਾਅ ਕੀਤਾ ਜਾਵੇ। ਇਸ ਦੇ ਨਾਲ ਹੀ June 1984 ਅਤੇ ਉਸ ਤੋਂ ਬਾਅਦ ਕੀਤੀ ਸਿੱਖ ਨਸਲਕੁਸ਼ੀ ਦੇ ਲਈ ਵੀ ਆਰਗੇਨਾਈਜੇਸ਼ਨ ਦੇ ਮੈਂਬਰਾਂ ਨੇ ਸਰਕਾਰਾਂ ਨੂੰ ਝਾੜ ਪਾਈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 401 ਸਾਲਾ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਗੁਰਦੁਆਰਾ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਦਿੱਲੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਪੰਥਕ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਬੋਲਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਗੁਰੂ ਸਾਹਿਬ ਜੀ ਵੱਲੋਂ ਦਿੱਤੇ ਸਿਧਾਂਤ ਤੇ ਸੰਗਤ ਨੂੰ ਚੱਲਣ ਦੀ ਪ੍ਰੇਰਨਾ ਦਿੱਤੀ। ਦੁੱਖ ਰੋਗ
हर हर तेरी, सुन सुन होवे परम गत मेरी। सतगुरु जी की पवित्र गुरबाणी कहिंदे जे हरि दा नाम जपेगा, अमृत बाणी दा हरि जस गायन करेगा, फिर एक गत ने परम गत की प्राप्ति नूं प्राप्त करेगा। गुर की बाणी सुनत निहाल, बिनस गए बिखिया जंजाल। सतगुरु जी पवित्र गुरबाणी दे विच कहिंदे जिहड़ा बिखदा जंजाल काम क्रोध मोह लोभ हंकार तेरे चुंबड़िया नाल, ਇਹ ਗੁਰ ਕੀ ਬਾਣੀ ਨੂੰ ਸਰਵਣ ਕਰੇਗਾ, ਇਹ ਸਾਰੇ ਜੰਜਾਲ ਤੇਰੇ ਟੁੱਟ ਜਾਣਗੇ। ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸ ਵੇਲੇ ਇਸ ਧਰਤੀ 'ਤੇ ਪ੍ਰਕਾਸ਼ ਧਾਰਿਆ ਸੀ, ਭਾਈ ਗੁਰਦਾਸ ਜੀ ਦੀਆਂ ਉਤੁਕਾਂ ਨੂੰ ਜਿਹੜੇ ਆਪਾਂ ਯਾਦ ਕਰਦੇ ਹਾਂ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਅਤੇ ਜਿਹੜਾ ਧੁੰਦ ਦਾ ਇੱਕ ਸ਼ਬਦ ਵਰਤਿਆ ਗਿਆ, ਇੱਕ ਐਸਾ ਸ਼ਬਦ ਆ ਜੇ ਦਿਨ ਵੀ ਹੋਵੇ ਅਤੇ ਧੁੰਦ ਪਈ ਹੋਵੇ ਤਾਂ ਵੀ ਰਾਤ ਬਣ ਜਾਂਦੀ ਆ। ਕੁਛ ਫਾਸਲੇ ਤੋਂ ਦੀਦਾ, ਕੁਛ ਫਾਸਲੇ ਤੋਂ ਅਗਾਂਹ ਦਿਸਦਾ ਕੱਖ ਨਹੀਂ। ਉਸ ਵੇਲੇ ਧਰਮ ਦੇ ਉੱਤੇ ਇੱਕ ਧੁੰਦ ਪਈ ਸੀ, ਜਿਸ ਧੁੰਦ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਗੁਰਸ਼ਬਦ ਦਾ ਪੋਚਾ ਦੇ ਕੇ ਉਜਾਗਰ ਕੀਤਾ। ਵੱਖ ਵੱਖ ਵੰਡੀਆਂ ਦੇ ਵਿੱਚ ਲੋਕ ਵੰਡ ਹੋਏ ਸੀ। ਕੋਈ ਕਹਿੰਦਾ ਸੀ ਧਰਮ ਦਾ ਪੱਖ ਆਹ ਮਜ਼ਬੂਤ ਆ, ਕੋਈ ਹੋਰ ਕਹਿੰਦਾ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਸ ਪਵਿੱਤਰ ਨਨਕਾਣੇ ਦੀ ਧਰਤੀ ਤੋਂ ਆ ਕੇ ਪਵਿੱਤਰ ਬੇਈ ਸੁਲਤਾਨਪੁਰ ਦੀ ਉਸ ਪਵਿੱਤਰ ਬੇਈ ਦੇ ਵਿੱਚ ਆ ਕੇ ਸਾਨੂੰ ਕੀ ਬਖਸ਼ਿਸ਼ ਕੀਤਾ। ਉਹ ਬਖਸ਼ਿਸ਼ ਕੀਤਾ ਮੂਲ ਮੰਤਰ ਇੱਕ ਓਂਕਾਰ ਦਾ ਉਚਾਰਨ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਅਤੇ ਉਸ ਵੇਲੇ ਦੇ ਜਿਹੜੇ ਲੋਕ ਸੀ ਉਹਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਅਸੀਂ ਤਾਂ ਕਹਿੰਦੇ ਸੀ ਵੱਖ ਵੱਖ ਧਰਮਾਂ ਅਤੇ ਫਿਰਕਿਆਂ ਦੇ ਵਿੱਚ ਇਹ ਵੱਖ ਵੱਖ ਰੱਬ ਵੰਡ ਹੋਇਆ, ਇੱਕ ਓਂਕਾਰ ਦਾ ਹੋਕਾ ਦੇਣ ਵਾਲਾ ਇਹ ਕਿਹੜਾ ਮਨੁੱਖ ਆਇਆ। ਸਤਿਗੁਰੂ ਜੀ ਦਾ ਬੜਾ ਵਿਰੋਧ ਹੋਇਆ, ਪਰ ਸਤਿਗੁਰੂ ਜੀ ਨੇ ਉਸ ਵਿਰੋਧ ਨੂੰ ਗੁਰਜ਼ ਸ਼ਬਦ ਦੀ ਪੀੜਾ ਰਾਹੀਂ ਉਹਨਾਂ ਤਪਦਿਆਂ ਜਿਹੜੇ ਹਿਰਦਿਆਂ ਦੇ ਵਿੱਚ ਆਪਣਾ ਧੁੰਦ ਪਈ ਹੋਈ ਸੀ, ਉਹ ਧੁੰਦ ਨੂੰ ਸਤਿਗੁਰੂ ਜੀ ਨੇ ਗੁਰਸ਼ਬਦ ਰਾਹੀਂ ਉਜਾਗਰ ਕੀਤਾ। ਚਾਹੇ ਪੰਡਿਤ ਨੂੰ ਸੰਦੇਸ਼ ਦਿੱਤਾ, ਚਾਹੇ ਮੁਸਲਮਾਨ ਨੂੰ ਸੰਦੇਸ਼ ਦਿੱਤਾ, ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਰਾਹੀਂ ਗੁਰਸ਼ਬਦ ਰਾਹੀਂ ਜਿਹੜਾ ਅੱਜ ਸਾਡੀ ਅਗਵਾਈ ਕਰ ਰਹੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਇਸ ਗੁਰਬਾਣੀ ਰਾਹੀਂ ਸਾਨੂੰ ਸਤਿਗੁਰੂ ਜੀ ਨੇ ਇਹ 1430 ਅੰਗ ਇੱਕ ਓਂਕਾਰ ਤੋਂ ਲੈ ਕੇ 18 ਤਸਵੀਜ਼ ਤੱਕ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੇ। ਜਿਹੜੇ ਇਹਦੇ ਵਿੱਚ ਤਾਰੀਆਂ ਲਾਉਂਦੇ ਆ ਉਹ ਬਾਬਾ ਕਰਮ ਸਿੰਘ ਜੀ ਬਣ ਜਾਂਦੇ ਆ, ਉਹ ਕਿਸੇ ਵੇਲੇ ਬਾਬਾ ਅਤਰ ਸਿੰਘ ਮਸਤੂਆਣਾ ਬਣ ਜਾਂਦੇ ਆ। ਇਤਿਹਾਸਕ ਜਿੰਨੇ ਵੀ ਮਹਾਂਪੁਰਸ਼ ਉਹ ਕੇਵਲ ਦਾ ਕੇਵਲ ਗੁਰਸ਼ਬਦ ਦੀ ਅਰਾਧਨਾ ਦੇ ਵਿੱਚੋਂ ਪ੍ਰਗਟ ਹੋਏ। ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਤਲਵੰਡੀ ਸਾਬੋ ਦੇ ਗੁਰਮਤਿ ਸੰਗੀਤ ਵਿਭਾਗ ਦੇ ਵੱਲੋਂ ਵਿਦਿਆਰਥੀਆਂ ਦੇ ਸ਼ਬਦ ਗਾਇਨ ਮੁਕਾਬਲੇ ਕਰਵਾਏ ਗਏ। ਇਸ ਕੰਪੀਟੀਸ਼ਨ ਦੇ ਵਿੱਚ ਵਿਭਾਗ ਦੇ ਲਗਭਗ 15 ਵਿਦਿਆਰਥੀਆਂ ਨੇ ਹਿੱਸਾ ਲਿਆ ਅਤੇ ਬੜੇ ਉਤਸ਼ਾਹ ਦੇ ਨਾਲ ਵੱਖ ਵੱਖ ਰਾਗਾਂ ਵਿੱਚ ਗੁਰਬਾਣੀ ਦਾ ਗਾਇਨ ਕੀਤਾ। ਇਸ ਸਮਾਗਮ ਵਿੱਚ ਮੁੱਖ ਤੌਰ 'ਤੇ ਜਜਮੈਂਟ ਦੀ ਸੇਵਾ ਭਾਈ ਅੰਮ੍ਰਿਤਪਾਲ ਸਿੰਘ ਹਜੂਰੀ ਰਾਗੀ ਤਖ਼ਤ ਸ੍ਰੀ ਦਮਦਮਾ ਸਾਹਿਬ ਜੀ ਨੇ ਨਿਭਾਈ। ਇਸ ਕੰਪੀਟੀਸ਼ਨ ਵਿੱਚ ਜਸਪ੍ਰੀਤ ਕੌਰ, ਪ੍ਰਵੀਨ ਕੌਰ ਅਤੇ ਗੁਰਪ੍ਰੀਤ ਕੌਰ ਨੇ ਕ੍ਰਮਵਾਰ ਪਹਿਲਾ, ਦੂਜਾ ਅਤੇ ਤੀਜਾ ਸਥਾਨ ਹਾਸਲ ਕੀਤਾ। ਅੱਜ ਲਈ ਬਸ ਇੰਨੇ। ਹੁਣ ਤੁਸੀਂ ਮੈਨੂੰ ਮਨਦੀਪ ਕੌਰ ਖਾਲਸਾ ਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।